सारिਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਆ ਡਿਜ਼ਾਈਨ ਬਣਾਉਣਾ ਦੱਸਣ ਲੱਗੀ ਆ। ਇਹ ਡਿਜ਼ਾਈਨ ਦੀ ਬਹੁਤ ਡਿਮਾਂਡ ਆਈ ਹੋਈ ਕਿ ਸਾਨੂੰ ਇਹ ਬਣਾਉਣਾ ਦੱਸੋ। ਇਹ ਬਣਾਉਣ 'ਚ ਬਹੁਤ ਹੀ ਆਸਾਨ ਤਰੀਕੇ ਨਾਲ ਜਿਹੜਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਹੈ। ਇਹ 3 ਪਲਾਈ ਦੀ ਉਨ 'ਤੇ ਮੈਂ ਡਿਜ਼ਾਈਨ ਬਣਾਇਆ ਵਾ। 9 ਨੰਬਰ ਦੀਆਂ ਸਲਾਈਆਂ ਲਾ ਕੇ ਮੈਂ ਇਹਨੂੰ ਬਣਾ ਕੇ ਤਿਆਰ ਕੀਤਾ ਹੈ। ਹੁਣ ਮੈਂ ਤੁਹਾਨੂੰ ਬਣਾਉਣਾ ਦੱਸਦੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਵਾਂਗੇ। ਇਹ ਜਿਹੜਾ ਡਿਜ਼ਾਈਨ ਹੈਗਾ ਵਾ ਆਪਣਾ ਇੰਨਾ ਡਿਜ਼ਾਈਨ ਜਿਹੜਾ 19 ਫੰਦਿਆਂ ਦਾ ਵਾ। ਜਦੋਂ ਵੀ ਆਪਾਂ ਸਲਾਈ ਤੇ ਫੰਦੇ ਪਾਉਣੇ 19 ਫੰਦਿਆਂ ਦੇ ਹਿਸਾਬ ਨਾਲ ਫੰਦੇ ਪਾਉਣੇ ਆ। 2 ਫੰਦੇ ਆਪਾਂ ਵੱਧ ਪਾਵਾਂਗੇ, ਇੱਕ ਦੋਨਾਂ ਸਾਈਡਾਂ ਵਾਸਤੇ ਇੱਕ ਫੰਦਾ ਆਪਾਂ ਵੱਧ ਪਾਵਾਂਗੇ। ਹੁਣ ਮੈਂ ਤੁਹਾਨੂੰ ਬਣਾਉਣਾ ਦੱਸਦੀ ਆ। 14 ਸਲਾਈਆਂ ਦੇ ਵਿੱਚ ਆਪਣੀ ਇੰਨੀ ਡੱਬੀ ਜਿਹੜੀ ਕੰਪਲੀਟ ਹੋਊਗੀ। ਆ ਮੈਂ ਸਲਾਈ ਤੇ 40 ਫੰਦੇ ਪਾਏ ਆ। 19 ਫੰਦੇ ਮੈਂ ਡਿਜ਼ਾਈਨ ਦੇ ਪਾਏ, 38 ਫੰਦੇ 2 ਫੰਦੇ ਮੈਂ ਵੱਧ ਪਾਏ ਆ। ਇੱਕ ਫੰਦਾ ਉੱਧਰ ਇੱਕ ਫੰਦਾ ਉੱਧਰ ਵਾਸਤੇ। ਹੁਣ ਪਹਿਲੀਆਂ 4 ਸਲਾਈਆਂ ਜਿਹੜੀਆਂ ਆਪਣੀਆਂ ਇਸ ਤਰ੍ਹਾਂ ਉਲਟੀਆਂ ਹੀ ਬਣੂਗੀਆਂ। ਇਹ ਮੈਂ ਪੂਰੀ ਉਲਟੀ ਸਲਾਈ ਬਣਾ ਕੇ ਕੰਪਲੀਟ ਕਰਦੀ ਆ। ਹੁਣ ਮੈਂ ਦੂਜੀ ਸਲਾਈ ਤੇ ਆ ਗਈ। ਇਹ ਵੀ ਮੈਂ ਉਲਟੀ ਬਣਾ ਕੇ ਕੰਪਲੀਟ ਕਰੂੰਗੀ। 4 ਸਲਾਈਆਂ ਮੈਂ ਇਸੇ ਤਰੀਕੇ ਬਣਾ ਕੇ ਕੰਪਲੀਟ ਕਰਕੇ ਇਸ ਤੋਂ ਅੱਗੇ ਮੈਂ ਤੁਹਾਨੂੰ ਦਿਖਾਉਣੀ ਆ। ਹੁਣ ਆਪਣੀਆਂ 4 ਸਲਾਈਆਂ ਵੇਖੋ ਬਣ ਗਈਆਂ ਉਲਟੀਆਂ। ਹੁਣ ਆਪਾਂ ਇਹਨਾਂ ਤੇ 5ਵੀਂ ਸਲਾਈ ਤੇ ਆ ਗਏ। 5ਵੀਂ ਸਲਾਈ ਆਪਣੀ ਜਿਹੜੀ ਆ ਇਸ ਤਰ੍ਹਾਂ ਸਿੱਧੀ ਆਪਾਂ ਬਣਾ ਕੇ ਕੰਪਲੀਟ ਕਰਾਂਗੇ। ਪੰਜਵੀਂ ਸਲਾਈ ਇੱਧਰੋਂ ਆਪਾਂ ਸਿੱਧੀ ਲੈ ਗਏ, 6ਵੀਂ ਸਲਾਈ ਉੱਧਰੋਂ ਆਪਣੀ ਉਲਟੀ ਆ ਜਾਣੀ ਆ। ਇਹ ਮੈਂ ਬਣਾ ਕੇ ਕੰਪਲੀਟ ਕਰਦੀ ਆ। ਹੁਣ ਆਪਾਂ 7ਵੀਂ ਸਲਾਈ ਤੇ ਆ ਗਏ। ਹੁਣ ਆਪਣਾ ਡਿਜ਼ਾਈਨ ਸ਼ੁਰੂ ਹੋਊਗਾ। ਪਹਿਲਾ ਫੰਦਾ ਮੈਂ ਸਿੱਧਾ ਉਣੂੰਗੀ। ਅੱਗੇ ਆਪਾਂ ਇਸ ਤਰ੍ਹਾਂ ਉਲਟਾ ਧਾਗਾ ਅੱਗੇ ਕਰਕੇ 2 ਫੰਦਿਆਂ ਦਾ ਇੱਕ ਫੰਦਾ, ਫਿਰ 2 ਫੰਦਿਆਂ ਦਾ ਇੱਕ ਫੰਦਾ, ਫਿਰ 2 ਫੰਦਿਆਂ ਦਾ ਇੱਕ ਫੰਦਾ। ਇੱਥੇ ਆਪਣੇ 3 ਫੰਦੇ ਜਿਹੜੇ ਘਟ ਗਏ ਆ। 6 ਫੰਦਿਆਂ ਤੋਂ 3 ਫੰਦੇ ਰਹਿ ਗਏ। ਹੁਣ ਆਪਾਂ ਇੱਕ ਫੰਦਾ ਸਿੱਧਾ ਉਣ ਕੇ ਇੱਥੇ ਜਾਲੀ ਪਾਈ, ਇੱਕ ਜਾਲੀ, ਫਿਰ ਧਾਗਾ ਅੱਗੇ ਕਰਕੇ 2 ਜਾਲੀ, ਫਿਰ ਧਾਗਾ ਅੱਗੇ ਕਰਕੇ 3 ਜਾਲੀ। ਇਹ ਜਿਹੜੇ ਆਪਾਂ 3 ਫੰਦੇ ਇੱਥੇ ਘਟੇ ਆ ਉਹ ਆਪਣੀਆਂ 3 ਜਾਲੀਆਂ ਪੈ ਗਈਆਂ। ਹੁਣ ਇਸ ਤੋਂ ਅੱਗੇ ਫਿਰ 1 ਜਾਲੀ, 2 ਜਾਲੀ, 3 ਜਾਲੀ। ਹੁਣ ਆਪਾਂ ਟੋਟਲ 6 ਜਾਲੀਆਂ ਪਾਉਣੀਆਂ ਇੱਥੇ। ਹੁਣ ਧਾਗਾ ਅੱਗੇ ਕਰਕੇ 2 ਦਾ 1, ਫਿਰ 2 ਦਾ 1 2, 3 4 5 6। ਆ ਵੇਖੋ 1 2 3 4 5 6 ਵਾਰਾਂ ਇੱਥੇ ਆਪਾਂ ਫੰਦੇ ਘਟਾਤੇ ਆ। ਹੁਣ ਇੱਥੇ ਆਪਣੀਆਂ ਜਾਲੀਆਂ ਬਣ ਗਈਆਂ 1 2 3 4 5 6। 3 ਜਾਲੀਆਂ ਆਪਣੀਆਂ ਇਹਨਾਂ ਫੰਦਿਆਂ ਦੀਆਂ ਆ ਗਈਆਂ, 3 ਜਾਲੀਆਂ ਆਪਣੀਆਂ ਇਹਨਾਂ ਦੀਆਂ ਆ ਗਈਆਂ। ਹੁਣ ਆ ਜਿਹੜੇ 3 ਫੰਦੇ ਇੱਧਰ ਘਟੇ ਇੱਥੇ ਆਪਣੀਆਂ ਜਾਲੀਆਂ ਇੱਥੇ ਆਉਗੀਆਂ। 1 ਜਾਲੀ, 2 3 4 5 6। ਹੁਣ ਅੱਗੇ ਫਿਰ ਆਪਾਂ 2 ਦਾ 1, ਫਿਰ 2 ਦਾ 1, ਫਿਰ ਆਪਣਾ 2 ਦਾ 1। ਲਾਸਟ ਵਾਲਾ ਫੰਦਾ ਸਿੱਧਾ। ਆ ਵੇਖੋ ਤੁਹਾਨੂੰ ਮੈਂ ਇੱਕ ਵਾਰ ਫਿਰ ਸਮਝਾ ਦਾਂ। ਇੱਧਰ ਸ਼ੁਰੂ ਤੇ ਵੀ ਆਪਣੀ ਅੱਧੀ ਡੱਬੀ ਬਣੂਗੀ, ਲਾਸਟ ਤੇ ਵੀ ਆਪਣੀ ਅੱਧੀ ਡੱਬੀ ਬਣੂਗੀ। ਬਾਕੀ ਆਪਣੀਆਂ ਜਿਹੜੀਆਂ ਵਿੱਚ ਆਪਣੀਆਂ ਜਿੰਨੀਆਂ ਵੀ ਡੱਬੀਆਂ ਆਉਣਗੀਆਂ ਉਹ ਆਪਣੀਆਂ ਪੂਰੀ ਆਊਗੀ। ਉਲਟੇ ਪਾਸਿਓਂ ਆਪਣਾ ਪੂਰੀ ਉਲਟੀ ਸਲਾਈ ਉਲਟੀ ਪਲੇਨ ਬਣਾਵਾਂਗੇ ਇਸ ਤਰੀਕੇ। ਪੂਰੇ ਡਿਜ਼ਾਈਨ ਦੇ ਵਿੱਚ ਆਪਣੀ ਉਲਟੀ ਸਲਾਈ ਜਿਹੜੀ ਪਲੇਨ ਹੀ ਬਣਨੀ ਆ। ਹੁਣ ਆਪਾਂ ਆ ਗਏ 9ਵੀਂ ਸਲਾਈ ਤੇ। ਹੁਣ ਇੱਥੇ ਧਿਆਨ ਇਹ ਦਿਓ ਜਿਹੜੀ ਆਪਣੀ 9ਵੀਂ ਸਲਾਈ ਆ ਉਹ ਵੀ ਸੇਮ ਆਪਣੀ 7ਵੀਂ ਸਲਾਈ ਅੰਗਰ ਚੜ੍ਹਨੀ ਆ। ਪਹਿਲਾ ਫੰਦਾ ਸਿੱਧਾ, ਅੱਗੇ 2 ਫੰਦਿਆਂ ਦਾ ਇੱਕ ਫੰਦਾ, ਫਿਰ 2 ਫੰਦਿਆਂ ਦਾ ਇੱਕ ਫੰਦਾ, ਫਿਰ ਇੱਥੇ 2 ਫੰਦਿਆਂ ਦਾ ਇੱਕ ਫੰਦਾ, ਫਿਰ ਧਾਗਾ ਪਿੱਛੇ ਕਰਕੇ
ਆ ਵੇਖੋ 3 ਵਾਰਾ ਮੈਂ 2 ਦਾ 1 2 ਦਾ 1 2 ਦਾ 1 ਕਰਤਾ। ਹੁਣ ਅੱਗੇ ਇੱਕ ਫੰਦਾ ਸਿੱਧਾ, ਹੁਣ ਫੇਰ ਇੱਕ ਜਾਲੀ, 2 ਜਾਲੀ, 3 4 5, ਇੱਥੇ ਆਪਾਂ 6 ਜਾਲੀਆਂ ਪਾ ਲਈਆਂ। 6 ਜਾਲੀਆਂ ਆਪਾਂ ਥੱਲੇ ਪਾਈਆਂ, 6 ਜਾਲੀਆਂ ਉੱਪਰ ਆਪਣੀਆਂ ਫੇਰ ਪੈ ਗਈਆਂ। ਹੁਣ ਅੱਗੇ ਫੇਰ ਆਪਾਂ ਇੱਕ ਵਾਰਾਂ ਘਟਾਤੇ, ਆ 2 ਆ 3 4 5 6 ਵਾਰਾਂ ਆਪਣੇ ਘਟ ਗਏ ਫੰਦੇ। ਹੁਣ ਫੇਰ ਉਹੀ ਆਪਾਂ ਇੱਕ ਫੰਦਾ ਸਿੱਧਾ ਹੁਣ ਕੇ ਇੱਥੇ ਆਪਾਂ ਜਾਲੀਆਂ ਪਾਵਾਂਗੇ। 1 2 3 4 5 6। ਹੁਣ ਅੱਗੇ ਧਾਗਾ ਕਰਕੇ ਇੱਥੇ ਆਪਾਂ ਫੇਰ 3 ਵਾਰਾਂ ਜਾਲੀਆਂ ਪਾਵਾਂ, 2 ਦਾ 1 ਕਰਾਂਗੇ। 1 2 3, ਲਾਸਟ ਵਾਲਾ ਫੰਦਾ ਆਪਣਾ ਸਿੱਧਾ। ਉਲਟੀ ਸਿਲਾਈ ਮੈਂ ਫੇਰ ਉਲਟੀ ਪਲੇਨ ਬਣਾਉਂਗੀ। ਹੁਣ ਆਪਾਂ ਆ ਗਏ 11ਵੀਂ ਸਿਲਾਈ ਤੇ। ਆਪਣੀ ਜਿਹੜੀ 7ਵੀਂ 9ਵੀਂ ਤੇ 11ਵੀਂ ਸਿਲਾਈ ਇਹ ਆਪਣੀ ਸੇਮ ਬਣਨੀ ਆ। ਫਿਰ ਪਹਿਲਾ ਫੰਦਾ ਸਿੱਧਾ, ਅੱਗੇ 2 ਦਾ 1, ਫਿਰ 2 ਦਾ 1, ਫਿਰ 2 ਦਾ 1। ਇਹ ਆਪਣੀਆਂ ਜਾਲੀਆਂ ਵਾਲੇ ਫੰਦੇ ਵੀ ਇੱਧਰ ਆਉਂਦੇ ਜਾਂਦੇ ਆ। ਆ ਵੇਖੋ ਨਾ, ਇਸ ਤਰੀਕੇ ਆ ਸੇਮ ਆਪਣੀ ਜਿਸ ਤਰ੍ਹਾਂ ਆ ਮੈਂ ਥੱਲੇ ਪਹਿਲੀ 7ਵੀਂ ਸਿਲਾਈ ਬਣਾਈ ਸੀ ਉਵੇਂ ਹੀ ਆਪਣੀ ਹੁਣ ਉੱਪਰ ਇਹ ਸਿਲਾਈ ਬਣਦੀ ਪਈ। ਫਿਰ ਇੱਕ ਫੰਦਾ ਸਿੱਧਾ ਹੁਣ ਕੇ ਹੁਣ 6 ਵਾਰਾਂ ਆਪਾਂ ਜਾਲੀ ਪਾਵਾਂਗੇ। 1 2 3 4 5 6। ਹੁਣ ਫੇਰ ਅੱਗੇ ਧਾਗਾ ਕਰਕੇ, ਕਿਉਂਕਿ ਵਿਚਕਾਰ ਆਪਣੀ ਪੂਰੀ ਡੱਬੀ ਬਣਦੀ ਪਈ, ਇੱਥੇ ਆਪਣੇ 6 ਵਾਰਾਂ ਫੰਦੇ ਕੱਢਦੇ ਆ। 1 ਫਿਰ 2 ਦਾ 1 2 3 4 5 6। ਫਿਰ ਇੱਕ ਤੱਕ ਸਿੱਧਾ ਹੁਣ ਕੇ 6 ਜਾਲੀਆਂ, 1 2 3 4 5 6। ਅੱਗੇ ਧਾਗਾ ਕਰਕੇ ਫਿਰ 3 ਵਾਰਾ 2 ਦਾ 1, ਲਾਸਟ ਵਾਲਾ ਫੰਦਾ ਆਪਣਾ ਸਿੱਧਾ। ਉਲਟੀ ਸਿਲਾਈ ਮੈਂ ਫਿਰ ਉਲਟੀ ਪਲੇਨ ਬਣਾਉਂਗੀ। ਹੁਣ ਆਪਾਂ ਇਹਦੇ ਡਿਜ਼ਾਈਨ ਦੀ ਲਾਸਟ ਸਿਲਾਈ ਤੇ ਆ ਗਏ, 13ਵੀਂ ਸਿਲਾਈ ਤੇ। ਇਹ ਆਪਣੀ ਪੂਰੀ ਸਿੱਧੀ ਪਲੇਨ ਬਣੂਗੀ। ਆ ਸਿੱਧੀ ਸਿਲਾਈ ਮੈਂ ਚੜਾਉਂਗੀ, ਉਧਰੋਂ ਮੈਂ ਉਲਟੀ ਸਿਲਾਈ ਚੜਾ ਕੇ ਕੰਪਲੀਟ ਕਰੂੰਗੀ। ਆ ਵੇਖੋ ਇਸ ਤਰੀਕੇ ਆਪਣਾ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋ ਗਿਆ ਵਾ। ਹੁਣ ਇਹੀ 14 ਸਿਲਾਈਆਂ ਨੂੰ ਆਪਾਂ ਬਾਰ-ਬਾਰ ਉੱਪਰ ਦੁਹਰਾਉਂਦੇ ਜਾਵਾਂਗੇ। ਹੁਣ ਜਿਵੇਂ ਮੈਂ ਥੱਲੇ ਆ 2 ਸਿਲਾਈਆਂ ਚੜਾਈਆਂ ਸੀ, ਇਹੀ ਹੁਣ ਉੱਪਰ ਚੜਨਗੀਆਂ। ਇਹ 14 ਸਿਲਾਈਆਂ ਦੇ ਵਿੱਚ ਆ ਵੇਖੋ ਡਿਜ਼ਾਈਨ ਬਣ ਕੇ ਆਪਣਾ ਤਿਆਰ ਹੋ ਗਿਆ। ਇਹੀ 14 ਸਿਲਾਈਆਂ ਨੂੰ ਆਪਾਂ ਬਾਰ-ਬਾਰ ਦੁਹਰਾਉਂਦੇ ਜਾਵਾਂਗੇ ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਵਾਂਗੇ। ਜੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜ਼ਰੂਰ ਕਰਿਓ, ਤਾਂ ਕਿ ਮੈਂ ਇਸ ਤਰ੍ਹਾਂ ਨਵੇਂ ਡਿਜ਼ਾਈਨ ਤੁਹਾਨੂੰ ਦਿਖਾਉਂਦੀ ਰਵਾਂ। ਆਹੀ 14 ਸਿਲਾਈਆਂ ਬਾਰ-ਬਾਰ ਦੁਹਰਾਈ ਜਾਓ।